ਹੋਈ ਨਹੀਂ ਜਿੱਤ ਹਜੇ ਅੱਗੇ ਹੋਣੀ ਹੈ ਜਦੋਂ ਆਪਾਂ ਨਸ਼ਾ ਮੁਕਤ ਕਰ ਦਾਂਗੇ ਪੰਜਾਬ ਨੂੰ ਸੰਯੁਕਤ ਐਕਸ਼ਨ ਕਮੇਟੀ ਨਸ਼ਾ ਬਾਹਠ ਕਮੇਟੀਆਂ ਅਤੇ ਸਾਡੀ ਡਰੱਗ ਐਂਟੀ ਡਰੱਗ ਟਾਸਕ ਡਰੱਗ ਫੋਰਸ ਜਿਹਦੇ ਨਾਂ ਤੋਂ ਸ਼ੁਰੂ ਕਰਾਈ ਅਤੇ ਸਮੂਹ ਬੰਦੇ ਜਿਹੜੇ ਧਰਨੇ 'ਤੇ ਬੈਠੇ ਨੇ ਪਹਿਲੇ ਦਿਨ ਤੋਂ ਲੈ ਕੇ ਅੱਜ ਤੱਕ ਸਾਰੀਆਂ ਮੀਟਿੰਗਾਂ 'ਚ ਗਏ ਨੇ ਜਿਨ੍ਹਾਂ ਨੇ ਕੋਈ ਸਿਆਸਤ ਨਹੀਂ ਕਰੀ। ਮੈਂ ਉਹਨਾਂ ਦਾ ਧੰਨਵਾਦ ਹਾਂ, ਸ਼ੁਕਰਗੁਜ਼ਾਰ ਹਾਂ ਕਿ ਪੰਜਾਬ ਨਾਲ ਖੜਿਆ ਨਸ਼ੇ ਦੇ ਵਿਰੁੱਧ ਹਿੱਕ ਠੋਕ ਕੇ ਖੜਿਆ। ਜਿਹੜਾ ਵੀਰ ਸਾਡਾ ਉੱਥੇ ਸ਼ਹੀਦ ਹੋਇਆ ਸਾਦਕ, ਮੈਂ ਉਹਨੂੰ ਸਨਮਾਨ ਦਿੰਦਾ ਪੂਰਾ ਜੱਜ ਕੇ। ਮੈਂ ਉਹਦੇ ਨਾਲ ਉਹ ਸਾਰੀ ਉਮਰ ਸਾਡੇ ਦਿਲਾਂ 'ਚ ਵਸੂਗਾ। ਉਹ ਵੀ ਇੱਕ ਜਿਵੇਂ ਆਪਾਂ ਅੰਗਰੇਜ਼ਾਂ ਤੋਂ ਦੇਸ਼ ਯਾਦ ਕਰਾਇਆ ਸੀ, ਨਸ਼ੇ ਤੋਂ ਆਪਾਂ ਦੇਸ਼ ਯਾਦ ਕਰਾਉਣਾ, ਉਹਦੇ 'ਚ ਉਹਦੀ ਪਹਿਲੀ ਕੁਰਬਾਨੀ ਆ। ਹਾਂ, ਸਿਧਾਣੇ ਦਾ ਮੈਨੂੰ ਪਤਾ ਨਹੀਂ, ਮੈਂ ਅੰਦਰ ਸੀ ਜੀ, ਕਿਉਂ ਅੰਦਰ ਆਪਣੇ ਕੋਲ ਉਹ ਜੇ ਲਾਸ਼ ਪਈ ਆ, ਉਹਦੇ ਆਪਾਂ ਸਾਰਾ ਕੁਛ ਕਰਾਂਗੇ, ਉਹਨੂੰ ਦਬਾਵਾਂਗੇ, ਉਹਦਾ ਹੱਕ ਜਿਹੜਾ ਹੈਗਾ ਗਾ ਸਾਰਾ ਕੁਛ ਪਤਾ ਕਰਾਂਗੇ ਕੀ ਕਹਾਣੀ ਆ ਕੀ ਨਾ। ਤੁਹਾਨੂੰ ਪਤੀ ਆ ਜੀ ਸਰਕਾਰਾਂ ਦਾ, ਆਹ ਤੁਹਾਡੇ ਸਾਹਮਣੇ ਆ ਹੱਕ ਸੱਚ, ਮੈਂ ਅੰਦਰ ਹਾਂ। ਨਸ਼ਾ ਵੇਚਣ ਵਾਲੇ ਬਾਹਰ ਆ, ਨਸ਼ਾ ਹਟਾਉਣ ਵਾਲੇ ਅੰਦਰ ਆ, ਨਸ਼ਾ ਕਰਨ ਵਾਲੇ ਅੰਦਰ ਆ। ਸਰਚ ਅਭਿਆਨ ਦੇ ਨਾਂ 'ਤੇ ਮੈਂ ਸਿੱਧਾ ਸਿੱਧਾ ਭਗਵੰਤ ਮਾਨ ਨੂੰ ਕਹਿਣਾ ਮੇਰੇ ਨਾਲ 10 ਮਿੰਟ ਲਾਵੇ। ਸਰਚ ਅਭਿਆਨ ਦੇ ਨਾਂ 'ਤੇ ਇਹਨਾਂ ਨੇ ਜਮ੍ਹਾਂ ਨਿੱਕੇ ਨਿੱਕੇ ਜਵਾਕ ਨਸ਼ਾ ਕਰਨ ਵਾਲੇ ਬੱਚੇ ਫੜ ਕੇ ਅੰਦਰ ਸਿੱਟ ਰੱਖੇ ਨੇ, ਪੰਜ ਪੰਜ ਗੋਲੀਆਂ ਆਪਦੇ ਕੋਲੋਂ ਪਾ ਕੇ। ਸਾਡੇ ਮਾਨਸਾ ਵੀ ਉਰੇ ਵੀ ਸਰਚ ਅਭਿਆਨ ਬਿਲਕੁਲ ਝੂਠਾ ਅਤੇ ਖੋਖਲਾ ਜਿਹੜਾ ਇਹ ਭਗਵੰਤ ਮਾਨ ਸਰਕਾਰ ਕਰ ਰਹੀ ਹੈ। ਮੈਂ ਇਹ ਕਰ ਰਹੀ ਆ ਪੁਲਿਸ, ਅਸਲ 'ਚ ਪੁਲਿਸ ਹੀ ਚਿੱਟਾ ਨਸ਼ਾ ਵਿਕਿਆ ਰਹੀ ਹੈ। ਭਗਵੰਤ ਮਾਨ ਨੂੰ ਚਾਹੀਦਾ ਕਿ ਉਹ ਖੁਦ ਆ ਕੇ ਜੇਲ੍ਹਾਂ ਚੈਕਿੰਗ ਕਰੇ ਕਿੰਨੇ ਬੰਦੇ ਬੱਚੇ ਫਸਾਏ ਨੇ ਤੁਹਾਡੇ ਸ਼ਹਿਰਾਂ 'ਚ। ਤੁਹਾਨੂੰ ਬੋਲਣਾ ਚਾਹੀਦਾ ਨਾ ਕਿ ਪੁਲਿਸ ਦੇ ਅੱਗੇ ਮੈਂ ਕਰ ਦੋ। ਪੁਲਿਸ ਝੂਠ ਦਿਖਾਉਂਦੀ ਆ ਸਾਰਾ ਕੁਛ, ਫੜਿਆ ਕਿੱਥੋਂ ਦਾ ਉਹ ਜਿਨ੍ਹਾਂ ਦੇ ਘਰੇ ਭੰਗ ਪੁੱਜਦੀ ਆ ਉਹ ਕਿੱਥੋਂ ਬਲੈਕ ਕਰਨਗੇ? ਐਡੀਆਂ ਐਡੀਆਂ ਕੋਠੀਆਂ ਨਾ ਹਵੇਲੀਆਂ ਪਾਈਆਂ ਨੇ ਉਹ ਬਲੈਕ ਕਰਦੇ ਨੇ, ਨਾ ਕਿ ਗਰੀਬ ਬੰਦੇ ਨਸ਼ਾ ਕਰਨ ਵਾਲੇ ਆਪਦੇ ਬੱਚਿਆਂ ਨੂੰ ਫੜ ਕੇ ਪੈਂਦਾ। ਡੀ ਐੱਸ ਪੀ ਗੋਲ ਖੁਦ ਇੱਕ ਬਹੁਤ ਵੱਡਾ ਬਲੈਕ ਹੀ ਹੈ, 18 ਸਾਲ ਸਾਡੇ ਮਾਨ ਸੋਹਣੇ ਬਲੈਕ ਕਰੀ ਹੈ। ਚਲੋ ਇਹ ਗੱਲ ਆਪਾਂ ਕਰਾਂਗੇ ਬਾਅਦ 'ਚ। ਇੱਕ ਵਾਰ ਮੈਂ ਸਮੂਹ ਉਹਨਾਂ ਦਾ ਧੰਨਵਾਦ ਕਰਦਾ ਜਿਹੜੇ ਸਾਡੇ ਪਿੱਛੇ ਬਾਹਠ ਐਕਸ਼ਨ ਕਮੇਟੀ ਨੇ ਸਾਡਾ ਸਾਡੀ ਸਾਰ ਲਈ ਅੰਦਰ ਬੈਠੋ ਕੱਢਿਆ, ਨਹੀਂ ਤਾਂ ਮੈਨੂੰ ਅੰਦਰ ਵੀ ਮਰਵਾ ਦਿੰਦੇ, ਕੁਛ ਵੀ ਕਰਵਾ ਸਕਦੇ ਸੀ। ਨੰਬਰ ਇੱਕ ਆਹ ਜੇਲ੍ਹ ਹੈ ਜ਼ਿਲ੍ਹਾ ਮੁਕਤਸਰ, ਇਹੀ ਜਿਹੀ ਜੇਲ੍ਹ ਮੈਂ 2007 'ਚ ਬੜੈਲ ਜੇਲ੍ਹ ਦੇਖੀ ਸੀ। ਉਹ ਜਥੇਦਾਰ ਹਵਾਰੇ ਕਰਕੇ ਸੀ, ਉੱਥੇ ਤਾਂ ਨੀਟ ਐਂਡ ਕਲੀਨ ਸੀ, ਕੋਈ ਨਸ਼ਾ ਨਹੀਂ ਸੀ। ਅਤੇ ਇਹ ਜੇਲ੍ਹ ਇਹ ਅਫਸਰਾਂ ਕਰਕੇ, ਇੱਥੋਂ ਦਿਆਂ ਕਰਕੇ, ਇਮਾਨਦਾਰ ਅਫਸਰ ਨੇ, ਕੋਈ ਰੁਪਈਆ ਨਹੀਂ ਲੈਂਦੇ, ਜਮਾਂ ਕੋਈ ਨਸ਼ਾ ਨਹੀਂ। ਮੈਨੂੰ ਇਹਨਾਂ ਨੇ ਖੁੱਲ੍ਹਾ ਸ਼ਰਤ ਅਤੇ ਮਾਨਸ ਵਾਲੇ ਕਰਪਟ ਬੰਦਿਆਂ ਨੇ ਮੈਨੂੰ ਐਂ ਰੱਖਿਆ ਬੰਦ ਜਿਵੇਂ ਗੈਂਗਸਟਰ ਹੋਵਾਂ ਮੈਂ ਅੰਦਰ, ਖੁੱਲ੍ਹਾ ਨਸ਼ਾ। ਉੱਥੇ ਤੁਸੀਂ ਕੱਲ੍ਹ ਪਰਸੋਂ ਮੁੰਡੇ ਨੇ ਵੀਡੀਓ ਪਾਤੀ ਉਹਨੇ ਬਾਹਰ ਆ ਕੇ, ਉੱਥੇ ਰੋਜ਼ ਦਾ ਨਾਂ ਵਾਲਾ 4 ਲੱਖ ਦਾ ਨਸ਼ਾ ਅੰਦਰ ਵਿਕਦਾ। ਖੁਦ ਮੁਲਾਜ਼ਮ ਵੱਡੇ ਛੋਟੇ ਮੁਲਾਜ਼ਮ ਨਹੀਂ, ਉੱਥੇ ਜਿਹੜੇ ਜਿੰਨੇ ਛੋਟੇ ਮੁਲਾਜ਼ਮ ਪ੍ਰੇਮੀ ਵਰਗੇ ਚੱਕਰ ਹੌਲਦਾਰ ਜਾਂ ਨਵੇਂ ਮੁੰਡੇ ਨੇ, ਉਹ ਇਮਾਨਦਾਰ ਨੇ ਬੇਹੱਦ। ਗੱਲ ਕਰ ਵੱਡੇ ਅਫਸਰ ਨੇ, ਉਹ ਸਾਲੇ ਕਰਪਟ ਨੇ ਸਾਰੇ, ਇੱਕਦਮ ਕਰਪਟ। ਲੱਖ ਲੱਖ ਰੁਪਈਆ ਦਿਨ ਦਾ ਪਾ ਕੇ ਲਿਆਉਂਦੇ ਰੋਟੀ, ਆਹ ਜੇਲ੍ਹ ਦੀ ਰੋਟੀ ਤਾਂ ਘਰ ਤੋਂ ਵਧੀਆ, ਉਹ ਜੇਲ੍ਹ ਦੀ ਰੋਟੀ ਨਾਲ ਤਾਂ ਉਹ ਰੁਪਈਆ ਖਵਾਉਂਦੇ, ਨਾਲੇ ਰੋਟੀ ਖਾ ਨਹੀਂ ਸਕਦੇ, ਉਹਨਾਂ ਦੇ ਬੱਚਿਆਂ ਦੇ ਡੱਜ ਪਾਉਂਦੇ ਨੇ ਆਪਦੇ। ਪੁਲਿਸ ਕਹਿ ਰਹੀ ਆ, ਪੁਲਿਸ ਕਹਿ ਰਹੀ ਕਹਿੰਦੇ ਪਰਮਿੰਦਰ ਦਾ ਮੋਟਿਵ ਸਹੀ ਆ, ਪਰ ਕਹਿੰਦੇ ਤਰੀਕਾ ਗਲਤ ਆ। ਮੇਰਾ ਤਰੀਕਾ ਗਲਤ ਆ, ਪੁਲਿਸ ਨੂੰ ਮੇਰਾ, ਪੁਲਿਸ ਦਾ ਕਾ ਤਰੀਕਾ ਸਹੀ ਆ? ਤੁਹਾਡੇ ਪੱਗ ਬੰਨੀ ਆ, ਕਿੰਨੇ ਬੇਦੋਸੇ ਸਿੱਖ ਮਾਰੇ ਇਹਨਾਂ ਨੇ ਪਹਿਲਾਂ ਆਪਣੇ, ਆਪਣਾ ਆਪਣਾ ਪੁਲਿਸ ਦਾ ਮੋਟਿਵ ਕਿਵੇਂ? ਪੁਲਿਸ ਨੇ ਐਂ ਦੱਸੋ ਮੈਨੂੰ, ਮੇਰੇ ਨਾਲ ਇੱਕ ਇਹਨਾਂ ਨੇ ਇੱਕ ਬੰਦਾ ਸਹੀ ਫੜਿਆ ਦਿਖਾ ਦਿਓ। ਆਹ ਆਹ ਜੇਲ੍ਹ ਭਰੀ ਪਈ ਆ, ਤੁਸੀਂ ਕਿਸੇ ਬੱਚੇ ਦੇ ਘਰੇ ਜਾ ਕੇ ਪੁੱਛੋ ਜਿਹਨਾਂ ਦੇ ਐਂਟੀ ਜੋਲ ਪਾਉਂਦੇ ਨੇ, ਐਂਟੀ ਜੋਲ ਗੋਲੀ ਆਉਂਦੀ ਕਿੱਥੋਂ ਹੈ? ਇਹ ਗੋਲੀਆਂ ਪਾ ਦਿੰਦੇ ਨੇ ਮੇਰੇ 'ਤੇ, ਇਹਦੇ 'ਤੇ, ਇਹਦੇ 'ਤੇ ਗੋਲੀਆਂ ਪਾ ਦਿੰਦੇ ਨੇ। ਚਲੋ ਪਾ ਦਿਓ ਸਾਡੇ 'ਤੇ ਗੋਲੀ, ਦੇ ਉੱਤੇ ਐਡਰੈਸ ਲਿਖਿਆ ਹੋਇਆ ਫੈਕਟਰੀ ਦਾ, ਦੁਕਾਨ ਹੈ, ਉੱਥੋਂ ਕਿਉਂ ਨਹੀਂ ਫੜਦੇ ਉਹਨਾਂ ਨੂੰ? ਉਹਨਾਂ ਤੋਂ ਪੈਸੇ ਲੈਂਦੇ ਨੇ। ਡੀ ਐੱਸ ਪੀ ਗੋਇਲ ਨੇ ਮਾਨਸਾ ਮੈਡੀਕਲ ਤੋਂ ਪੈਸੇ ਲੈ ਕੇ ਮੈਨੂੰ ਅੰਦਰ ਫਸਾਇਆ, ਡੀ ਐੱਸ ਪੀ ਸੰਜੀਵ ਗੋਇਲ ਨੇ। ਮੈਂ ਭਗਵੰਤ ਮਾਨ ਨੂੰ ਕਹਿਣਾ ਉਹ ਕਰਪਟ ਅਫਸਰ ਨੇ, ਇਹੋ ਜਿਹੇ ਬਾਹਰ ਕਰ ਇਹਨਾਂ ਨੂੰ। ਵਿੱਚੇ ਨਾਨਕ ਵੀ ਕਰਪਟ ਹੈ, ਨਾਨਕ ਨਹੀਂ ਉਹ ਬਾਬਰਾ ਹੈ, ਸਿੱਖੀ ਦੇ ਨਾਂ 'ਤੇ ਕਲੰਕ ਹੈ ਉਹ ਬੰਦਾ। ਮੈਨੂੰ ਉਹਦੀਆਂ ਹੈਗੀਆਂ ਕਰਤੂਤਾਂ ਪਤਿਆ ਲੱਗੀਆਂ ਨਾ ਅੰਦਰੋਂ, ਮੇਰਾ ਦੂਜੇ ਨੂੰ ਡੋਪ ਟੈਸਟ ਕਰਾਉਣਾ ਸੀ, ਤੜਕੇ ਡੋਪ ਟੈਸਟ ਕਰਾਵੇ। ਪਹਿਲਾਂ ਮੈਂ ਇੱਕ ਮੰਤਰੀ ਨੂੰ ਕਿਹਾ ਸੀ, ਉਹਨੇ ਮੈਨੂੰ ਅੰਦਰ ਭੇਜਤਾ। ਮੈਨੂੰ ਉਹਦੀਆਂ, ਮੈਂ ਖੁਲਾਸੇ ਕਰੂੰਗਾ ਉਹਦੀਆਂ ਗੱਲਾਂ ਦੇ ਅੰਦਰੋਂ ਬੰਦਿਆਂ ਨੂੰ। ਦੋ ਉਹਦੇ ਗਨਮੈਨ ਨੇ, ਹੁਣ ਵੀ ਉਹਦੇ ਨਾਲ ਮਾਨਸਾ ਨੇ, ਉਹਨਾਂ ਦਾ ਲੰਬੀ ਕੀ ਹਾਲ ਹੋਇਆ ਸੀ। ਥੋੜ੍ਹਾ ਚਿਰ ਖੜੋ, ਵੇਟ ਕਰੋ, ਜੇ ਮੈਨੂੰ ਮਰਵਾ ਤਾ ਫਿਰ ਕਹਿਣਾ ਕੀ ਆ, ਜਾਂ ਫਿਰ ਵਾਪਸ ਤੱਕ ਤਾਂ ਫਿਰ ਕਹਿਣਾ ਕੀ ਆ, ਫਿਰ ਸੰਘਰਸ਼ ਨੂੰ ਦੀਵਾ ਬਾਲਤਾ। ਹੁਣ ਜੋ ਉਹਦੇ ਜੰਮ ਪਏ ਘਰ ਘਰ ਸਭ ਝੋਟੇ ਨੇ, ਕੋਈ ਕੱਟਾ ਨਹੀਂ, ਹੁਣ ਤੁਹਾਨੂੰ ਫਤਿਹ ਬੁਲਾਉਣਾ ਮੈਨੂੰ ਘਰੇ ਜਾਣ। ਜਗਸੀਰ ਸਿੰਘ ਦਾ, ਉਹ ਵੀ ਮੇਰਾ ਪੁੱਤ ਹੈ, ਮੈਂ ਇਹ ਕਾਹਦੀ ਖੁਸ਼ੀ ਮਨਾਵਾਂ? ਇਹ ਤਾਂ ਘਰੇ ਤਾਂ ਆਜੂਗਾ ਨਾ, ਇਹਦਾ ਹੀ ਭਾਈ ਸੀ, ਉਸੇ ਨੇ ਬਣਾਈ ਸੀ ਇਹ ਸਧਾਣੇ ਵਾਲੇ ਬੱਚੇ ਦਾ ਕੀ। ਮੈਨੂੰ, ਮੈਂ ਸੱਚੇ ਮਨੋਂ ਕਹਿੰਦਾ, ਮੈਨੂੰ ਦੁੱਖ ਹੈ ਕਿ ਭਗਵੰਤ ਮਾਨ ਅਤੇ ਉਹਦੇ 92 MLA ਨੂੰ ਇਹਦਾ ਦੁੱਖ ਨਹੀਂ? ਨਹੀਂ, ਉਹਨਾਂ ਨੂੰ ਨਹੀਂ, ਕਿਉਂ ਨਹੀਂ? ਸੱਤਾ ਦਾ ਨਸ਼ਾ ਬੜਾ ਭੈੜਾ ਵੀਰਿਓ, ਸੱਤਾ ਦਾ ਨਸ਼ਾ ਕਦੇ ਮੁਗਲਾਂ 'ਚ ਵੀ ਸੀ, ਸੱਤਾ ਦਾ ਨਸ਼ਾ ਕਦੇ ਅੰਗਰੇਜ਼ਾਂ 'ਚ ਵੀ ਸੀ, ਸੱਤਾ ਦਾ ਨਸ਼ਾ ਸਾਡੇ ਹੋਰ ਹਾਕਮਾਂ 'ਚ ਵੀ ਸੀ। ਮੈਂ ਇਸ ਵੇਲੇ ਉਹਨਾਂ ਦਾ ਨਾਂ ਨਹੀਂ ਲੈਂਦਾ, ਤੁਹਾਨੂੰ ਪਤਾ, ਸਮਝਦਾਰ ਹੋ। ਉਹ ਨਸ਼ੇ ਦੇ ਵਿੱਚ ਉਹਨਾਂ ਦਾ ਕੀ ਹਾਲ ਹੋਇਆ, ਸੱਤੇ ਦੇ ਨਸ਼ੇ ਦੇ ਵਿੱਚ। ਆ ਸਾਡੇ ਸੰਘਰਸ਼ਸ਼ੀਲ ਕਿਸਾਨ ਯੋਧਿਆਂ ਨੇ ਬਾਦਲ ਕੇ ਵੀ ਭਜਾਏ, ਕਾਂਗਰਸ ਵੀ ਭਜਾਈ, ਇਹਨਾਂ ਨੂੰ ਆਪਾਂ ਸਾਰੇ ਰਲ ਕੇ ਲਿਆਏ ਹਾਂ, ਮੈਂ ਵੀ ਸ਼ਾਮਿਲ ਹਾਂ, ਤੁਸੀਂ ਵੀ ਸ਼ਾਮਿਲ ਹੋ। ਪਰ ਜੋ ਇਹ ਹੁਣ ਕਰ ਰਹੇ ਨੇ ਪੰਜਾਬ ਦਾ ਮੰਦਾ ਹਾਲ,
ਪੰਜਾਬ ਦੇ ਕਿਸਾਨਾਂ ਨੂੰ ਇਹ ਲਤੜ ਲਤੜ ਕੇ ਕੁੱਟ ਰਹੇ ਨੇ। ਇਹ ਵੀ ਇੱਕ ਸਾਡਾ ਲੌਂਗੋਵਾਲ ਸ਼ਹੀਦ ਕਰਤਾ ਕਿਸਾਨ ਕੁੱਟ ਰਹੇ ਨੇ। ਜੇਕਰ ਕੋਈ ਸਕੂਲੀ ਲੜਕੇ ਸਕੂਲੀ ਬੱਚੀਆਂ ਟੀਚਰ ਜਾਂ ਕੋਈ ਵੀ ਮਹਿਕਮੇ ਵਾਲੇ ਬੋਲਦੇ ਨੇ ਉਹਨਾਂ ਨੂੰ ਇਹ ਕੁੱਟਦੇ ਨੇ, ਡਾਂਗਾ ਮਾਰਦੇ ਨੇ, ਲੜਕੀਆਂ ਨੂੰ ਵੀ ਜੋ ਉੱਥੋਂ ਗੁੱਤਾਂ ਤੋਂ ਫੜ ਕੇ ਥਾਣੇ 'ਚ ਬੰਦ ਕਰਾਈ ਦਿਓ। ਭਗਵੰਤ ਮਾਨ ਮਾਨਸਾ ਅਸੀਂ ਕਰੀਆਂ ਸੀ ਉਹਦੇ ਬੱਸ ਭਰ ਕੇ, ਅਸੀਂ ਆਪ ਦੇਖੀਆਂ ਨੇ, ਸਾਨੂੰ ਰੋਣ ਆ ਗਿਆ। ਇਹ ਸਰਕਾਰ ਜੇ ਨਸ਼ੇ ਨੂੰ ਨਾ ਠੱਲ ਪਾਈ ਦੇ ਮਾੜੇ ਦਿਨ ਗਿਣਤੀ ਸ਼ੁਰੂ ਹੈ ਪੁੱਠੇ ਦਿਨ। ਤੁਸੀਂ ਮੈਨੂੰ ਮੈਂ ਇੱਕ ਬੇਨਤੀ ਕਰਦਾ, ਮੈਨੂੰ ਖੁਸ਼ੀ ਨਾ ਇਹਦੇ 'ਚ ਪੁੱਛਿਓ, ਕਿਉਂ ਮੇਰੇ ਹਰ ਭਗਵਾਨ ਅੱਖਾਂ ਦੇ ਸਾਹਮਣੇ ਆ, ਉਹ ਵੀ ਮੇਰਾ ਬੱਚਾ, ਚਾਹੇ ਇਕਲੌਤਾ ਪੁੱਤ ਹੈ, ਉਹਨੂੰ ਵੀ ਪਰਵਿੰਦਰ ਨੇ ਥਾਪੀ ਦਿੱਤੀ ਸੀ। ਸਿਧਾਣੇ ਵੀ ਆਇਆ ਸੀ, ਲੱਖਾਂ ਸਿਧਾਣਾ ਕਰਕੇ ਸਿਧਾਣੇ ਵੀ ਪਰਵਿੰਦਰ ਨੇ ਬਣਾਈ ਸੀ। ਤਾਂ ਇਹ ਵਿਚਾਰਾ, ਇਹ ਵੀ ਗਰੀਬ ਪਰਿਵਾਰ ਦਾ ਮੁੰਡਾ ਜਗਸੀਰ ਸਿੰਘ, ਜਸਵੀਰ ਸਿੰਘ, ਦੋ ਭਾਈ ਸੀ, ਇਹ ਸਰਕਾਰ ਦੀ ਗਲਤੀ ਨਾਲ ਉਹਦਾ ਕਤਲ ਹੋਇਆ। ਕਿਉਂ ਜੇ ਸਰਕਾਰ ਆਪਦੇ ਜਿਨ੍ਹਾਂ ਨੂੰ 70-70 ਹਜ਼ਾਰ ਤਨਖਾਹ ਦਿੰਦੀ ਹੈ ਉਹ ਛਪਾਈ ਪਹਿਰੇ 'ਤੇ ਨਹੀਂ ਲਾਉਂਦੀ, ਫਿਰ ਭਾਈ ਅਸੀਂ ਤਾਂ ਅੱਗੇ ਵੀ ਤਾਂ ਲਵਾਉਂਦੇ ਸੀ। ਜੇ ਸਾਡੇ ਮੁੰਡੇ ਰਾਤ ਨੂੰ 10 ਵਜੇ ਪਹਿਰਾ ਦੇ ਰਹੇ ਸੀ ਨਸ਼ੇ ਵਾਲਿਆਂ ਵਿਰੁੱਧ, ਉਹ ਤਾਂ ਬਿਨਾਂ ਤਨਖਾਹ ਤੋਂ ਡਿਊਟੀ ਕਰ ਰਹੇ ਸੀ। ਇਹ ਸਰਕਾਰ ਦੀ ਗਲਤੀ ਨਾਲ ਜਿਹੜੇ ਉਹ ਕਾਤਲ ਸੀ ਉਹ 10 ਵਜੇ ਉੱਥੇ ਕੀ ਲੈਣ ਆਏ 25-30 ਕਿਲੋਮੀਟਰ ਤੋਂ ਚੱਲ ਕੇ। ਉਹ ਅੱਜ ਜੋ ਵੀ ਹੋ ਰਿਹਾ ਹੈਗਾ ਔਰ ਜੋ ਸਥਿਤੀ ਬਣੀ ਹੁਣ ਝੋਟਾਂ ਨੂੰ ਛੱਡਣਾ ਪਿਆ ਹੈਗਾ। ਅਸੀਂ ਕਹਿੰਦੇ ਹਾਂ ਜੀ, ਭਗਵੰਤ ਮਾਨ ਸਰਕਾਰ ਨੇ ਵਾਅਦਾ ਕੀਤਾ ਸੀ ਵੀ 4 ਹਫ਼ਤਿਆਂ 'ਚ ਚਿੱਟਾ ਖਤਮ ਕਰ ਦਾਂਗੇ, ਲੋਕਾਂ ਨੇ 92 ਸੀਟਾਂ ਦਿੱਤੀਆਂ ਨੇ ਅਤੇ ਪੈੱਨ, ਹਰਾ ਪੈੱਨ ਲੋਕਾਂ ਦੇ ਹੱਕ 'ਚ ਚੱਲੂ। ਹੁਣ ਤੁਸੀਂ ਕਹਿੰਦੇ ਸੀ ਵੀ ਇਹ ਪੁਲਿਸ ਕਹਿੰਦੇ ਆ ਵੀ ਕਾਨੂੰਨ ਹੱਥ 'ਚ ਲੈਂਦੇ ਹੋ, ਪਹਿਲਾਂ ਤਾਂ ਕਾਨੂੰਨ ਪੁਲਿਸ ਨੇ ਹੱਥ 'ਚ ਲਿਆ। ਜਦੋਂ 307 ਦਾ ਝੂਠਾ ਪਰਚਾ ਦਰਜ ਕੀਤਾ, ਉਸੇ ਪੁਲਿਸ ਵਾਲਿਆਂ ਨੂੰ ਪੁੱਛੋ ਵੀ ਉਹ ਸਹੀ ਸੀ, ਇੱਕ ਨਸ਼ਾ ਵੇਚਣ ਤਸਕਰ ਦੇ ਅਤੇ ਇੱਕ DSP ਦੇ ਗੱਠਜੋੜ ਨੇ ਉਹ ਪਰਚਾ ਪਹਿਲਾਂ ਦਰਜ ਕਰਾਇਆ, ਹੁਣ ਵੀ ਜਿਹੜਾ ਮਤਲਬ 400 ਰੁਪਈਆ ਫਰੌਤੀ ਦਾ ਪਰਚਾ ਦਰਜ ਆ। ਇਹ ਤੁਸੀਂ ਦੱਸੋ ਵੀ ਪੁਲਿਸ ਕਾਨੂੰਨ ਹੱਥ 'ਚ ਲੈ ਰਹੀ ਹੈ, ਆਮ ਜਨਤਾ ਲੈ ਰਹੀ ਹੈ? ਪੁਲਿਸ ਹੱਥ 'ਚ ਲੈ ਰਹੀ ਹੈ ਕਾਨੂੰਨ, ਮਤਲਬ ਤਸਕਰਾਂ ਦੇ ਹੱਕ 'ਚ ਖੜ ਕੇ। ਆਮ ਜਨਤਾ ਇੱਕ ਚੰਗੇ ਕੰਮ ਦੇ ਲਈ ਮਤਲਬ ਅੱਗੇ ਆ ਰਹੀ ਹੈ, ਨੌਜਵਾਨ ਮੁੰਡੇ ਆ ਰਹੇ ਨੇ ਚਿੱਟੇ ਨੂੰ ਖਤਮ ਕਰਨ ਦੇ ਲਈ। ਜੇ ਉਹਨਾਂ ਤੋਂ ਕੋਈ 19 ਹੋ ਗਈ ਤਾਂ ਉਹ ਪੁਲਿਸ ਕਾਨੂੰਨ ਹੱਥ 'ਚ ਲੈ ਲਿਆ, ਜੇ ਪੁਲਿਸ ਕਾਨੂੰਨ ਹੱਥ 'ਚ ਲੈਂਦੀ ਆ ਤਾਂ ਉਹ ਬਹੁਤ ਵਫ਼ਾਦਾਰ ਆ। ਅਸੀਂ ਕਹਿੰਦੇ ਇੱਥੇ ਮੁਕਤਸਰ ਦੇ ਵਿੱਚ ਆ ਗਿਆ DSP, ਇਹਦੀ ਜਾਂਚ ਕਰਾਵੇ ਮਾਨ ਸਰਕਾਰ, ਕਿੰਨੇ ਅਰਬਾਂ ਰੁਪਈਆ ਇਕੱਠਾ ਕੀਤਾ, ਕਿੰਨੀਆਂ ਜਾਇਦਾਦਾਂ ਬਣਾਈਆਂ ਨੇ। ਮਾਨਸਾ ਮੈਡੀਕੋਜ ਆ, ਉਹਦੀ ਜਾਂਚ ਕਰੇ। ਇਹਨਾਂ ਨੇ ਕਿਹਾ ਸੀ ਵੀ ਜਿੱਥੇ ਚਿੱਟਾ ਵਿਕੂਗਾ ਉੱਥੋਂ ਦਾ SHO ਜ਼ਿੰਮੇਵਾਰ ਹੋਊ, ਉੱਥੋਂ ਦਾ SSP ਜ਼ਿੰਮੇਵਾਰ ਹੋਊ। ਅੱਜ ਤੱਕ ਕਿਸੇ ਦੀ ਜ਼ਿੰਮੇਵਾਰੀ ਫਿਕਸ ਨਹੀਂ ਕੀਤੀ। ਮਾਨਸਾ ਦੇ ਵਿੱਚ ਨੌਜਵਾਨ ਦੀ ਮੌਤ ਹੋਈ, ਅਸੀਂ ਬਾਹਰ ਗਏ, ਧਰਨਾ ਦਿੱਤਾ, ਲਾਸ਼ ਰੱਖੀ, 5 ਲੱਖ ਰੁਪਇਆ ਦਿੱਤਾ, ਪਰ ਪੁਲਿਸ 'ਤੇ ਕੋਈ ਮਤਲਬ ਪਰਚਾ ਨਹੀਂ ਦਰਜ ਹੋਇਆ ਜਾਂ ਪੁਲਿਸ 'ਤੇ ਕੋਈ ਐਕਸ਼ਨ ਨਹੀਂ ਹੋਇਆ। ਇਹ DSP ਦੀ ਬਦਲੀ ਹੋ ਗਈ, ਬਦਲੀ ਹੋਣਾ ਕੋਈ ਆਪਦੇ ਆਪ 'ਚ ਕੋਈ ਸਜ਼ਾ ਨਹੀਂ ਹੁੰਦੀ, ਇਹ ਤਾਂ ਆਮ ਮੁਲਾਜ਼ਮਾਂ ਦੀ ਹੁੰਦੀ ਹੈ। ਅਸੀਂ ਕਹਿੰਦੇ ਇਹਨਾਂ ਦੀਆਂ ਪ੍ਰੋਪਰਟੀਆਂ ਦੀ ਜਾਂਚ ਹੋਵੇ, ਅਟੈਚ ਹੋਣ, ਨਸ਼ਾ ਤਸਕਰਾਂ ਦੀ ਅਟੈਚ ਹੋਣ, ਫਿਰ ਅਸੀਂ ਕਹਾਂਗੇ ਵੀ ਕੁਛ ਨਾ ਕੁਛ ਪੁਲਿਸ ਹਰਕਤ 'ਚ ਆਈ ਹੈ। ਇਹਨੇ ਜਨਤਾ ਨੂੰ ਜਿਹੜਾ ਇਹ ਅੰਦੋਲਨ ਉੱਠਿਆ, ਪਰਮਿੰਦਰ ਨੇ ਆਵਾਜ਼ ਉਠਾਈ ਹੈ, ਇੱਕ ਵੱਡਾ ਅੰਦੋਲਨ ਬਣਿਆ। ਇਸ ਅੰਦੋਲਨ ਨੇ ਜ਼ਰੂਰ ਲੋਕਾਂ 'ਚ ਜਾਗਰਤੀ ਪੈਦਾ ਕੀਤੀ ਹੈ ਅਤੇ ਲੋਕ ਖੁੱਲ੍ਹ ਕੇ ਨਸ਼ਾ ਤਸਕਰਾਂ ਦੇ ਖਿਲਾਫ਼ ਬੋਲਣਾ ਸ਼ੁਰੂ ਕੀਤਾ, ਜਿਹਦਾ ਖਮਿਆਜ਼ਾ ਸਾਡੇ 2 ਨੌਜਵਾਨਾਂ ਨੂੰ ਜਾਨ ਤੋਂ ਹੱਥ ਧੋਣਾ ਪਿਆ। ਅਤੇ ਜਿਹੜਾ ਢਿੱਲਵਾਂ ਦੇ ਵਿੱਚ ਉਹ ਸੀ, ਉਹ ਖੁਦ ਆਮ ਆਦਮੀ ਪਾਰਟੀ ਦੀ ਪ੍ਰਧਾਨ ਆ, ਜਿਹੜੇ ਦੇ ਮੁੰਡੇ ਨੇ ਕਤਲ ਕੀਤਾ ਦਿਨ ਦਿਹਾੜੇ। ਅਸੀਂ ਕਹਿੰਦੇ 5 ਲੱਖ 10 ਲੱਖ ਦੇ ਕੇ ਤੁਸੀਂ ਚੁੱਪ ਕਰਾ ਦਿਓਗੇ? ਉਹਨਾਂ ਜਿਹੜੇ ਮੌਕੇ 'ਤੇ ਮੌਜੂਦ ਨੇ, ਜਿਹੜੇ ਮਤਲਬ ਇਸ ਸਾਰੇ ਸਿਸਟਮ ਲਈ ਜ਼ਿੰਮੇਵਾਰ ਨੇ, ਜਿੰਨਾ ਚਿਰ ਉਹਨਾਂ ਨੂੰ ਸਜ਼ਾਵਾਂ ਨਹੀਂ ਮਿਲਦੀਆਂ, ਜਿੰਨਾ ਚਿਰ ਉਹਨਾਂ ਦੀਆਂ ਪ੍ਰੋਪਰਟੀਆਂ ਅਟੈਚ ਨਹੀਂ ਹੁੰਦੀਆਂ, ਜਿੰਨਾ ਚਿਰ ਝੂਠੇ ਪਰਚੇ ਪੁਲਿਸ ਦਰਜ ਕਰੂ, ਤਾਂ ਲੋਕ ਉੱਠਣਗੇ, ਇਦੋਂ ਵੱਡੀ ਗਿਣਤੀ ਦੇ ਵਿੱਚ ਉੱਠਣਗੇ। ਅਤੇ ਇਸ ਲਈ ਅਸੀਂ ਕਹਿੰਦੇ ਇੱਕ ਆਵਾਜ਼ ਬਣੀ ਹੈ, ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ 3 ਕਾਨੂੰਨ ਖਤਮ ਕਰਨੇ ਪਏ ਨੇ ਮਤਲਬ ਮੋਦੀ ਸਰਕਾਰ ਨੂੰ, ਇਸੇ ਢੰਗ ਨਾਲ ਚਿੱਟਾ ਵੀ ਲੋਕ ਹੀ ਖਤਮ ਕਰਨਗੇ। ਉਹ ਜ਼ਮੀਨਾਂ ਤਾਂ ਸਾਡੀਆਂ ਫਿਰ ਜਿਵੇਂ ਹੜ੍ਹਾਂ 'ਚ ਆ ਗਈਆਂ ਦੁਬਾਰੇ ਪੈਦਾ ਕਰ ਲੈਣਗੇ ਲੋਕ, ਪਰ ਜਿਹੜੀ ਸਾਡੀ ਪੀੜ੍ਹੀ ਖਤਮ ਹੋ ਗਈ, ਨਸਲ ਖਤਮ ਹੋ ਗਈ, ਉਹ ਦੁਬਾਰਾ ਨਹੀਂ ਆਉਣੀ। ਪੂਰੀ ਦੀ ਪੂਰੀ ਪੰਜਾਬ ਦੀ ਜਵਾਨੀ 'ਤੇ ਇੱਕ ਹਮਲਾ, ਉਸ ਹਮਲੇ ਨੂੰ ਰੋਕਣ ਦੇ ਲਈ ਪਰਮਿੰਦਰ ਨੇ ਆਵਾਜ਼ ਉਠਾਈ ਹੈ। ਸਮੁੱਚੀਆਂ ਸਾਡੀਆਂ 60 ਦੇ ਕਰੀਬ ਉੱਥੇ ਜਥੇਬੰਦੀਆਂ ਨੇ ਪਾਰਟੀਆਂ ਤੋਂ ਉੱਪਰ ਉੱਠ ਕੇ, ਮਤਲਬ ਇੱਕ ਵੱਡਾ ਮੋਰਚਾ ਬਣਿਆ ਅਤੇ ਪੂਰੇ ਪੰਜਾਬ ਦੇ ਵਿੱਚ ਹਮਾਇਤ ਆ, ਅਤੇ ਇੱਕ ਵੱਡੀ ਜਿੱਤ ਹੋਊਗੀ ਜਿਹੜਾ ਇਹਨਾਂ ਨੂੰ ਮਤਲਬ ਕੇਸ ਵਾਪਸ ਲੈ ਕੇ ਉਹਨੂੰ ਰਿਹਾਅ ਕਰਨਾ ਪੈ ਰਿਹਾ ਦੂਜੀ ਵਾਰ। ਪਹਿਲੀ ਵਾਰ 307 ਦੇ ਵਿੱਚੋਂ ਹੁਣ 382-84 ਵੀ ਇਹ ਫਰੌਤੀਆਂ ਇਕੱਠੀਆਂ ਕਰਦਾ ਸੀ। ਇਹ ਸਾਰਾ ਪੰਜਾਬ ਜਾਣਦਾ ਵੀ ਪੁਲਿਸ ਫਰੌਤੀਆਂ ਇਕੱਠੀਆਂ ਕਰਦੀ ਸੀ ਕਿ ਪਰਮਿੰਦਰ ਇਕੱਠੀਆਂ ਕਰਦਾ ਸੀ। ਇਸ ਲਈ ਉਹ ਜਿਹੜੇ ਇਹਨਾਂ ਦੇ ਝੂਠੇ ਪਰਚੇ ਮਤਲਬ ਬਣਾਏ ਸੀ ਉਹ ਰੱਦ ਕਰਨੇ ਪਏ ਨੇ ਲੋਕਾਂ ਦੇ ਇੱਕੇ ਸਦਕਾ, ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੀ ਲਹਿਰ ਖੜੀ ਕਰਾਂਗੇ। ਜਿਵੇਂ ਮਾਨ ਕਹਿੰਦਾ ਰਿਹਾ ਵੀ ਤੁਸੀਂ ਸੜਕਾਂ ਨਾ ਘੇਰੋ, ਤੁਸੀਂ ਮੰਤਰੀਆਂ ਨੂੰ ਘੇਰੋ,
ਹੁਣ ਮੰਤਰੀਆਂ ਨੂੰ ਘੇਰਦੇ ਹੀ ਸਾਡਾ ਐਲਾਨ ਸੀ ਜਦੋਂ ਇਹਦਾ ਕੇਸ ਵਾਪਸ ਲੈਣਾ ਪਿਆ। ਆਉਣ ਵਾਲੇ ਦਿਨਾਂ ਦੇ ਵਿੱਚ ਜੇ ਚਿੱਟਾ ਵਿਕਣੋ ਨਾ ਬੰਦ ਹੋਇਆ ਤਾਂ ਇਹਨਾਂ ਨੂੰ ਪਿੰਡਾਂ 'ਚੋਂ ਵੜਨਾ ਬੰਦ ਕਰਾ ਦੇਵਾਂਗੇ। ਜਿਹੜੇ ਮਾਨ ਸਰਕਾਰ ਦੇ ਲੋਕਾਂ ਨੂੰ ਲੱਗਦਾ ਨਾ MLA ਨੂੰ ਵੀ ਸਾਡੇ ਨਾਲ ਲੋਕ ਨੇ, ਲੋਕ ਇੱਕ ਚੰਗੇ ਸਵਾਲ ਦੇ ਉੱਤੇ ਲੋਕਾਂ ਨੇ ਵੋਟ ਪਾਈ ਸੀ, ਜੇ ਨਹੀਂ ਗੱਲ ਕਰਨਗੇ ਜਿਵੇਂ ਅਕਾਲੀ ਦਲ ਨੂੰ ਪਿੰਡਾਂ 'ਚੋਂ ਭਜਾਇਆ ਸੀ ਇਸੇ ਢੰਗ ਨਾਲ, ਇਹਨਾਂ ਦੀਆਂ ਵੀ ਮਤਲਬ ਲੋਕ ਚੀਕਾਂ ਮਰਵਾ ਦੇਣਗੇ, ਭਾਜੜਾਂ ਪਵਾ ਦੇਣਗੇ ਜੇ ਨਾ ਇਹਨਾਂ ਨੇ ਹਰਕਤ 'ਚ ਆ ਕੇ ਗਲਤ ਕੰਮ ਬੰਦ ਕੀਤੇ।